जी मरे तो गरीब
Oh,
जीवन तो गणिए
समझ लेंगे साढ़े भी काम आने वाला है। स्वासी जीवन केवल श्वासन नु हंडाल लेने दा नाम नहीं, क्योंकि श्वास तो मिलने जीवन नु चलदा रखने ले। जीवन किस लई है ये मकसद हो रहा है, पेट्रोल है, गैस है, गड्डी नु कार नु चलदा रखन ले। पर कार किस लई बनी है, ट्रेन किस लई बनी है, मैं क्यों खरीदी, मेरे घर क्यों आइए, ये मकसद वखरा है। गैस नाल कोई संबंध नहीं। श्वास जीवन नु चलदा रख दे ने। पर ये जीवन क्यों बनाया गया, ये वखरा मसला। गुरु ने ये सवाल खड़ा किया है, कहते हैं कौन काज सिरजे जब भीतर। मैं इसकी तीस पिछली बार कि गुरु ने कोई गल छुपा के नहीं रखे, असी ना समझिए देर कर देंगे तो साड़ी बदकिस्मत। गुरु ने नाल ही सवाल खड़ा कर दिता, कहने लगे कौन काज सिरजे जग भीतर। जन्म कवन फल पाया, कहने लगे तू क्यों बनाया गया, कवन काज सिरजे जग भीतर, क्यों बनाया गया, अपना मकसद समझ।
मकसद भी क्लियर कर दिता, कड़ी कड़ी गल गुरु समझाए। गुरु कहिंदा जे तैनू समझ ना आवे, जीवन बीतता जाए वो तो चलता तुरिया जाता है, रुकता नहीं। कल किसी परिवार में विचार कर दिया गल आई सी, जीवन है कि मुसाफरी है, समय का संग्रह है, तो समा कभी खलोदा नहीं, समा तुरिया ही जाता, कभी रुक जाए। असी समझने खराब हो गई, क्यों? क्योंकि इस समय की चल चल रही, चलना चाहिए। समय को नाप के दस दी ये घड़ी, इस तो ज्यादा कुछ नहीं, पर घड़ी को समय को नाप के दसन लई समय के नाल नाल चलना पड़ेगा। तो आप आखांगे घड़ी चलती है, क्यों? क्योंकि समा चलता है। जिन्नी देर समा चलता है घड़ी नहीं रुकनी चाहिए, जे रुक जाए तो घड़ी व्यर्थ है, चलता है। ते मैं अर्ज की किसी कल भी कि समा जाता है तो मुड़ वापस नहीं आता। भाई साहब भाई वीर सिंह जी की गल भी कल साझी की, सब ने आई कि भाई साहब ने यह गल आखी कि रही वास्ते घट, समय ने एक ना मन्नी। मैं आखिया समा रुक जाए, मेरे नाल रुक जाए, बड़े वास्ते पाए पर समा रुकया ना, वो मेरी गल ना मन्ने। रही वास्ते घट, समय ने एक ना मन्ने। फड़ फड़ रही तरीक, समय खिसकाई, समय खिसकाई करनी। मैं फड़ फड़ के भी उन्होंने रोकने की कोशिश की पर समा रुकया ना। समा जीवन है, जीवन में भी इसे लिए, संसार में भी इसे लिए चलाए मान आख्या गया, क्योंकि चलता है, रुक जाए कुछ भी नहीं। तो मैं अर्ज की सी सुवास चलते ने, रुक जाए तो कुछ भी नहीं। नाड़ा में खून चलता है, ये कितने रुक जाए, अंतड़ियों में नाड़ा में खून ही रुक जाए, कुछ भी नहीं। तो लफ्ज़ सब जड़ी चीज चलती है वो बहुत कुछ लै जाती है, जीवन जीवन जिंदगी का बहुत कुछ लै जाता है। जवानी लै गया, अखा की जोत लै गया, समा ही लै गया, बुढ़ापा आ गया, अखा की जोत लै गया, जबान दे बोल लै गया। गुरु आखना पिया नैनू नीर खै वह तन खींदा भै केस दुध वाणी रूह का कंठ शब्द नहीं, सब कुछ चला गया, बुढ़ापा आ गया, समा ही लै गया ना। समा जड़ी चीज लै जाए क्योंकि वह वापस नहीं परतदा, इसलिए तुहानू वह चीज परतावन जोगा भी नहीं होता, क्योंकि समा तो गया पाया वापस आउंदा नहीं। ते जिन्हें वापस नहीं आना उन्हें तुहानू चीज तुहाडी वापस कदों करनी है, जदों आना ही नहीं। इसलिए ना वो जवानी मुड़दा, एक बार लै जाता नहीं मुड़दा, जे वह अखां की जोत लै जाता नहीं मुड़दा, जो जबान दे बोल लै जाता नहीं बोलता। ते मैं कि तुसी सब कुछ ले जान तो बाद एक चीज समय की ऐसी है जिहड़ी चीज वह छड़ जाता है, वो है कि समा कोई भी चीज जिस दा हुण लंघदी है ना उहदे पैरां दे कदमां दे पैर छड़ जाते, समा भी अपने कदमां दी पैड़ छड़ जांदा है।
ਜਿਸਨੂੰ ਅਸੀਂ ਯਾਦਾਂ ਆਖਦੇ ਹਾਂ। ਯਾਦਾਂ ਬੀਤੇ ਲੰਘੇ ਸਮੇਂ ਦੀਆਂ ਪੈੜਾਂ ਨੇ। ਅਰਜ਼ ਕੀਤੀ ਸੀ ਸਿਆਣੇ ਲੋਕ ਉਹਨਾਂ ਪੈੜਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਲੈਂਦੇ ਨੇ ਕਿ ਇਹਦੀ ਮੰਜ਼ਿਲ ਕੀ ਹੈ, ਕਿ ਜਿੱਧਰ ਨੂੰ ਪੈਰ ਜਾਂਦੇ ਹੋਣਗੇ ਸਿਆਣਾ ਆਦਮੀ ਸਮਝ ਜਾਏਗਾ ਵੀ ਇਹਦਾ ਮਤਲਬ ਇਹਦੀ ਮੰਜ਼ਿਲ ਇੱਧਰ ਹੈ ਤੇ ਇੱਧਰ ਕਲੱਬ ਹੈ ਕਿ ਗੁਰਦੁਆਰਾ ਹੈ, ਪਤਾ ਲੱਗ ਗਿਆ ਨਾ। ਜੇ ਇਸ ਪਾਸੇ ਜਾਂਦਾ ਹੈ ਤੇ ਇੱਧਰ ਜਿਹੜੀ ਮੰਜ਼ਿਲ ਹੈ ਉਹ ਇਹਦੀ ਮੰਜ਼ਿਲ ਹੈ, ਜੇ ਇਹਦੀ ਪੈੜ ਇੱਧਰ ਜਾਂਦੀ ਹੈ ਤੇ ਇਹਦਾ ਮਤਲਬ ਇੱਧਰ ਜਿਹੜਾ ਟਿਕਾਣਾ ਹੈ ਉਹ ਇਹਦੀ ਮੰਜ਼ਿਲ ਹੈ। ਉਹਦੀ ਮੰਜ਼ਿਲ ਦਾ ਪਤਾ ਵੀ ਉਹਦੇ ਪੈੜ ਤੋਂ ਲੱਗਦਾ। ਇਸੇ ਲਈ ਲੋਕ ਪੈੜ ਹੀ ਸੰਭਾਲ ਲੈਂਦੇ ਨੇ। ਸਮੇਂ ਦੀ ਜੀਵਨ ਦੀ ਵੀ ਇਹੋ ਹਾਲਤ ਹੈ। ਹੁਣ ਗੁਰੂ ਨੇ ਇਹਦੀ ਪੈੜ ਦਿਸ਼ਾ ਨਿਸ਼ਚਿਤ ਕਰਨ ਲਈ, ਕਿਉਂਕਿ ਜਿਹੜੇ ਪਾਸੇ ਜਾਣਾ ਹੈ ਉਸੇ ਪਾਸੇ ਦੀ ਪੈੜ ਹੋਣੀ, ਇਹਦੀ ਦਿਸ਼ਾ ਨਿਸ਼ਚਿਤ ਕਰਨ ਲਈ ਇੱਕ ਗੱਲ ਆਖ ਦਿੱਤੀ ਵੀ ਐਸਾ ਨਾ ਹੋਵੇ ਤੂੰ ਤੁਰਨਾ ਤੇ ਹੈ ਜੀਵਨ ਨੇ ਤੇ ਤੁਰ ਜਾਣਾ, ਘੜੀ ਘੜੀ ਕਰ ਦਿਨ ਗਿਆ, ਦਿਨ ਦਿਨ ਕਰ ਤੇ ਮਾਸ, ਮਾਸ ਮਾਸ ਕਰ ਉਮਰ ਗਈ, ਤੁਰ ਜਾਣਾ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੇ ਤਨ ਛੀਜੇ ਨੇ ਤੇ ਤੁਰ ਜਾਣਾ, ਸਮੇਂ ਨੇ ਤਾਂ ਖਲੋਣਾ ਨਹੀਂ, ਜੀਵਨ ਨੇ ਚਲਾ ਜਾਣਾ। ਮਤ ਐਸਾ ਨਾ ਹੋਵੇ ਤੈਨੂੰ ਆਪਣੀ ਮੰਜ਼ਿਲ ਦਾ ਪਤਾ ਨਾ ਹੋਵੇ ਕਿਹੜੇ ਪਾਸੇ ਜਾਣਾ ਹੈ ਤੇ ਤੇਰੇ ਪੈਰ ਨੂੰ ਕੀ ਕਰਨਗੇ ਲੋਕ, ਜਿਹਦੀ ਦਿਸ਼ਾ ਹੀ ਕੋਈ ਨਾ ਹੋਵੇ ਕੀ ਕਰ। ਇਸ ਲਈ ਗੁਰੂ ਨੇ ਤੇਰੀ ਮੰਜ਼ਿਲ ਨਿਸ਼ਚਿਤ ਕਰ ਦਿੱਤੀ, ਕਹਿਣ ਲੱਗੇ ਤੈਨੂੰ ਪਤਾ ਹੋਵੇ ਜੀਵਨ ਚੱਲਦਾ ਹੋਇਆ ਸਮਾਂ, ਤੈਨੂੰ ਮਿਲਿਆ ਹੋਇਆ ਸਮਾਂ, ਤਾਂ ਹੀ ਸਮਾਂ ਹੈ ਜੇ ਉਹਦੀ ਪੈੜ ਜਿਹੜੀ ਹੈ ਉਹ ਰੱਬ ਵੱਲ ਜਾਂਦੀ ਹੋਵੇ, ਉਹਦੀ ਦਿਸ਼ਾ ਇਹ ਹੋਵੇ। ਪ੍ਰਭੂ ਤੱਕ ਤੇਰੀ ਪਹੁੰਚ ਹੋ ਜਾਏ, ਤੇਰੀ ਮੰਜ਼ਿਲ ਇਹ ਹੋ ਗਈ। ਇੱਥੇ ਆਪਾਂ ਪਿਛਲੀ ਵਾਰ ਖਲੋਤੇ ਸਾਂ, ਹੋ ਸਕਦਾ ਸਮਾਂ ਤਾਂ ਅੱਜ ਤੁਰਿਆ ਜਾਂਦਾ, ਉਹੀ ਗੱਲ ਘੜੀ ਤੁਰ ਜਾਂਦੀ, ਪਿਛਲੀ ਵਾਰ ਅਸੀਂ ਇੱਥੇ ਖੜੇ ਸਾਂ ਕਿ ਜਦੋਂ ਮਨੁੱਖ ਨੂੰ ਇੰਨੀ ਕੁ ਗੱਲ ਕਰਨੀ ਪਈ ਕਿ ਜੀਵਨ ਤੇ ਤਾਂ ਜੇ ਰੱਬ ਵੇਖ ਲਵਾਂ, ਰੱਬ ਵੇਖ ਲਵਾਂ, ਹਰ ਵੇਖਣ ਕੋ ਸੁਮਰਤ ਮਨ ਮੇਰਾ, ਉਦੋਂ ਤੇ ਮਨ ਅੰਦਰ ਇੱਕ ਸ਼ੌਕ ਪੈਦਾ ਹੋ ਗਿਆ ਰੱਬ ਵੇਖਾਂ, ਇਹ ਮੇਰਾ ਜੀਵਨ ਹੀ ਇਸੇ ਮਕਸਦ ਲਈ ਤੇ ਰੱਬ ਵੇਖਾਂ, ਹਰ ਵੇਖਣ ਕੋ ਸਿਮਰਤ ਮਨ ਮੇਰਾ, ਆਸ ਪਿਆਸੀ ਚਿਤਵੋਂ ਦਿਨ ਰਹਿਣੀ ਦਿਨ ਰਾਤ ਫਿਕਰ ਪੈ ਗਿਆ ਮੇਰਾ ਜੀਵਨ ਤੇ ਤਾਂ ਜੀਵਨ ਹੈ ਰੱਬ ਵੇਖ ਲਵਾਂ। ਮਨੁੱਖ ਦੇ ਮਨ ਅੰਦਰ ਰੱਬ ਵੇਖਣ ਦੀ ਚਾਹਤ ਪੈਦਾ ਹੋ ਗਈ, ਰੱਬ ਨੂੰ ਪਛਾਣਦਾ ਨਹੀਂ ਸੀ ਨਾ ਟਿਕਾਣਾ ਜਾਣਦਾ ਸੀ। ਕਿਸੇ ਨੇ ਰੱਬ ਦਾ ਟਿਕਾਣਾ ਅਸਮਾਨ ਸੱਤਵੇਂ ਅਸਮਾਨ ਤੇ ਤੱਕ ਰੱਖ ਦਿੱਤਾ, ਉੱਥੇ ਸੱਚਖੰਡ ਬਣਾ ਦਿੱਤਾ, ਕਿਸੇ ਨੇ ਆਪਣੇ ਕਮਰਿਆਂ ਮਕਾਨਾਂ ਦੇ ਅੱਗੇ ਦਰਵਾਜ਼ੇ ਤੇ ਸੱਚਖੰਡ ਲਿਖ ਦਿੱਤਾ, ਉੱਥੇ ਸੱਚਖੰਡ ਤਰ੍ਹਾਂ ਤਰ੍ਹਾਂ ਦੇ, ਕਿਉਂਕਿ ਸੁਣ ਲਿਆ ਸੱਚਖੰਡ ਵਸੇ ਨਿਰੰਕਾਰ। ਮਨੁੱਖ ਦਰਵਾਜ਼ੇ ਤੇ ਖਲੋ ਕੇ ਮਿੰਨਤਾਂ ਪਿਆ ਕਰਦਾ ਸੀ ਮੈਨੂੰ ਸੱਚਖੰਡ ਦੇ ਦਰਸ਼ਨ ਕਰਾ ਦਿਓ, ਕਈ ਡੇਰਿਆਂ ਵਿੱਚ ਐਸਾ ਹੈ ਸੱਚਖੰਡ ਦੇ ਦਰਸ਼ਨ ਕਰਾ ਦਿਓ, ਕਿਉਂ ਉੱਥੇ ਮੈਂ ਅਵਸਥਾ ਹੈ ਤੇ ਮੈਂ ਥੋੜ੍ਹਾ ਜਿਹਾ ਅੱਗੇ ਤੁਰਨਾ ਚਾਹੁੰਦਾ। ਮਨੁੱਖ ਦੇਖਣਾ ਚਾਹੁੰਦਾ ਸੀ, ਰੱਬ ਨੂੰ ਦੇਖਣ ਲਈ ਹੀ ਉਸਨੇ ਧਰਤੀ ਤੇ ਅਸਮਾਨ ਗਾਹ ਦਿੱਤੇ, ਗੁਰਦੁਆਰੇ ਮੰਦਰ ਮਸਜਿਦਾਂ ਠਾਕਰ ਦੁਆਰੇ ਤੀਰਥ ਸਾਰਾ ਕੁਝ ਉਹਦੇ
ਰੋਜ਼ਾਨਾ ਦੀ ਚਾਲ ਵਿੱਚ ਤੁਰਨ ਵਿੱਚ ਸ਼ਾਮਿਲ ਹੋ ਗਏ ਕਿ ਤੂੰ ਮੈਨੂੰ ਰੱਬ ਮਿਲ ਪਵੇ, ਮੈਂ ਦੇਖਦਾ ਵਾ। ਹੁਣ ਮੈਂ ਉਸ ਪਾਸੇ ਪਰਤਾ ਜਿੱਥੇ ਇਹ ਗੱਲ ਪਿਛਲੇ ਹਫ਼ਤੇ ਛੱਡੀ ਸੀ। ਜਿਸ ਕਿਸੇ ਚੀਜ਼ ਦੀ ਸੰਸਾਰ ਨੂੰ ਲੋੜ ਹੋਵੇ ਨਾ, ਮਨੁੱਖ ਦੀ ਲੋੜ ਦਾ ਹਮੇਸ਼ਾ ਬਿਜ਼ਨਸਮੈਨ ਵਪਾਰੀ ਲੋਕ ਫਾਇਦਾ ਉਠਾਉਂਦੇ ਨੇ। ਉਹ ਕਹਿੰਦੇ ਇਹਨੂੰ ਇਹਦੀ ਚੀਜ਼ ਦੀ ਲੋੜ ਹੈ, ਦੁਨੀਆਂ ਅੰਦਰ ਇਜਾਦ ਹੀ ਹੁੰਦੀ ਹੈ, ਇਹਨੂੰ ਇਸ ਚੀਜ਼ ਦੀ ਲੋੜ ਹੈ। ਤੁਸੀਂ ਅਕਸਰ ਆਮ ਜੀਵਨ ਵਿੱਚ ਦੇਖ ਰਹੇ ਹੋ ਮਾਰਕੀਟ ਵਿੱਚ ਉਹ ਚੀਜ਼ ਮਹਿੰਗੀ ਹੋ ਜਾਂਦੀ ਹੈ, ਉਹਦੀ ਨਕਲ ਆ ਜਾਂਦੀ ਹੈ, ਡੁਪਲੀਕੇਸੀ ਸ਼ੁਰੂ ਹੋ ਜਾਂਦੀ ਜਿਹਦੀ ਤੁਹਾਨੂੰ ਜ਼ਿਆਦਾ ਲੋੜ ਹੋਵੇ। ਮਾਨਵ ਜ਼ਿੰਦਗੀ ਵਿੱਚੋਂ ਕੁਝ ਲੱਭਣਾ ਐਸਾ ਹੀ ਹੋਇਆ। ਦੁਨੀਆਂ ਦੇ ਮਨੁੱਖ ਨੂੰ ਰੱਬ ਦੀ ਲੋੜ ਪ੍ਰਤੀਤ ਹੋਈ, ਇੰਨਾ ਕਿ ਸਮਝ ਗਿਆ ਕਿ ਰੱਬ ਨੂੰ ਦੇਖਣਾ ਹੀ ਮੇਰੇ ਜੀਵਨ ਦਾ ਮਕਸਦ ਹੈ। ਇੰਨੀ ਗੱਲ ਤਾਂ ਇਹਨੇ ਸਮਝ ਲਈ, ਅਗਲੀ ਗੱਲ ਨਾ ਸਮਝ ਸਕਿਆ ਵੀ ਜੇ ਰੱਬ ਦਿਸ ਵੀ ਪਏ ਤੇ ਪਛਾਣ ਲਵੋਗਾ, ਕਿਉਂਕਿ ਰੱਬ ਦੀ ਪਛਾਣ ਇਹਨੇ ਨਾ ਸਮਝੀ। ਕੇਵਲ ਇੰਨਾ ਸ਼ੌਕ ਹੋ ਗਿਆ ਰੱਬ ਦੇਖਣਾ, ਇਹਨੇ ਰੱਬ ਢੂੰਡਣਾ ਸ਼ੁਰੂ ਕਰਤਾ, ਨਿਰਾਸ਼ ਹੋ ਗਿਆ ਜਿਹਨੇ ਕਦੀ ਵੇਖਿਆ ਹੀ ਨਹੀਂ। ਉਹ ਜੇ ਕਿਸੇ ਚੀਜ਼ ਨੂੰ ਅਣਦੇਖੀ ਨੂੰ ਢੂੰਡੀ ਜਾਏ, ਅਣਦੇਖੀ ਨੂੰ ਢੂੰਡੀ ਜਾਏ, ਥੱਕੇਗਾ, ਥਕਾਵਟ ਹੀ ਪੱਲੇ ਪਏਗੀ। ਉਹ ਚੀਜ਼ ਦਾ ਮਕਸਦ ਤਾਂ ਹੱਲ ਹੋਣਾ ਨਹੀਂ। ਮਨੁੱਖ ਥੱਕ ਟੁੱਟ ਗਿਆ, ਨਾਸਤਿਕ ਹੋਣ ਲੱਗ ਪਿਆ, ਰੱਬ ਹੈ ਹੀ ਨਹੀਂ। ਐਸੀ ਆਵਾਜ਼ ਅੱਜ ਵੀ ਦੁਨੀਆਂ ਅੰਦਰ ਬਹੁਤ ਸਾਰਾ ਇੱਕ ਵਰਗ ਉਹ ਹੈ ਜਿਹੜਾ ਕਹਿੰਦਾ ਰੱਬ ਹੈ ਹੀ ਨਹੀਂ। ਬ੍ਰਾਹਮਣ ਨੇ ਇਸ ਗੱਲ ਨੂੰ ਭਾਂਪ ਲਿਆ, ਇਹਨੂੰ ਰੱਬ ਦੀ ਭਗਵਾਨ ਦੀ ਲੋੜ ਹੈ, ਪਛਾਣ ਇਹਨੂੰ ਹੈ ਨਹੀਂ। ਇਸ ਵੇਲੇ ਮੇਰਾ ਸੌਦਾ ਵਿਕ ਸਕਦਾ, ਇਹਦੀ ਲੋੜ ਹੈ। ਉਹਦੇ ਆਖਿਆ ਐਵੇਂ ਤੋਂ ਭਟਕਣਾ ਮੇਰੇ ਕੋਲ, ਮੈਂ ਤੈਨੂੰ ਭਗਵਾਨ ਦਿਖਾਉਣਾ। ਉਹਦੇ ਕੋਲ ਚਲਾ ਗਿਆ, ਹੁਣ ਸੋਚੀ ਪੈ ਗਿਆ ਮੈਂ ਇਹਨੂੰ ਭਗਵਾਨ ਕਿਵੇਂ ਦਿਖਾਵਾਂ। ਔਖਾ ਸੀ, ਭਾਵੇਂ ਅੱਗੇ ਜਾ ਕੇ ਗੁੰਮਰਾਹ ਕਰਨ ਦੀ ਕੁਛ ਗੱਲ ਭੁਲੇਖਾ ਪਾਉਣ ਵਾਲੇ ਕਨਫਿਊਜ਼ ਕਰਨ ਵਾਲੀ ਵੀ ਹੈ, ਪਰ ਇੱਕ ਲਫ਼ਜ਼ ਜਿਹੜਾ ਭਾਈ ਗੁਰਦਾਸ ਜੀ ਦਾ ਧਰਨੇ ਦੇ ਸੰਬੰਧ ਵਿੱਚ ਅਤੇ ਬ੍ਰਾਹਮਣ ਦੇ ਸੰਬੰਧ ਵਿੱਚ ਉਹ ਬੜਾ ਕੰਮ ਦਾ, ਜੋ ਜੋ ਬਾਣੀ ਨੂੰ ਸਮਝੀਏ। ਭਾਈ ਸਾਹਿਬ ਕਹਿੰਦੇ ਨੇ ਬ੍ਰਾਹਮਣ ਪੂਜੇ ਦੇਵਤੇ ਧਰਨਾ ਗਊ ਚ ਰਵਣ ਜਾ। ਬ੍ਰਾਹਮਣ ਠਾਕਰ ਦੁਆਰੇ ਵਿੱਚ ਦੇਵਤਿਆਂ ਦੀ ਪੂਜਾ ਕਰਦਾ ਸੀ, ਭਗਵਾਨਾਂ ਨੂੰ ਇਸ਼ਨਾਨ ਕਰਾਉਣ, ਭੋਗ ਲਵਾਉਣ ਦੇ ਕੰਮ ਕਰਦਾ ਸੀ। ਧਰਨਾ ਉਸ ਠਾਕਰ ਦੁਆਰੇ ਦੇ ਆਸ ਪਾਸ ਜਿੰਨਾ ਕੁ ਘਾਹ ਫੂਟ ਸੀ, ਗਊਆਂ ਚਰਨ ਵੀ ਉਸੇ ਏਰੀਏ ਜਾਂਦਾ ਸੀ। ਬ੍ਰਾਹਮਣ ਪੂਜੇ ਦੇ ਉੱਤੇ ਧਰਨਾ ਗਊ ਚੜਾਉਣ ਜਾਂਦੇ। ਧਰਨੇ ਕਿੱਠਾ ਚਲਤ ਇਹ, ਧਰਨਾ ਰੋਜ਼ ਦੇਖਦਾ ਵੀ ਬ੍ਰਾਹਮਣਾਂ ਦੀ, ਬ੍ਰਾਹਮਣ ਜਿਹੜਾ ਦੇਵਤਿਆਂ ਦੀ ਪੂਜਾ ਕਿਵੇਂ ਕਰਦਾ, ਕਿਉਂ ਕਰਦਾ, ਆਖਰ ਕੋਈ ਮਕਸਦ ਤੇ ਆ ਚੀਜ਼ ਦਾ ਹੁੰਦਾ ਨਾ, ਕਿਉਂ ਕਰਦਾ। ਪੁੱਛਣ ਲੱਗਾ ਹੈ ਬ੍ਰਾਹਮਣ ਤੋਂ ਇਹਨਾਂ ਦੀ ਪੂਜਾ ਕਿਉਂ ਕਰਦੇ। ਧਰਨੇ ਡਿੱਠਾ ਚਲਤੇ ਪੁੱਛੇ ਬ੍ਰਾਹਮਣ ਆਗ ਸੁਣਾਵੇ, ਉਹ ਪੁੱਛਦਾ ਤੇ ਬ੍ਰਾਹਮਣ ਉਹਨੂੰ ਜਵਾਬ ਦਿੰਦਾ। ਭਾਈ ਸਾਹਿਬ ਨੇ ਖਿਆਲ ਦਿੱਤਾ ਤੇ ਮੈਂ ਉੱਥੋਂ ਤੱਕ ਰੁਕਣਾ ਚਾਹੁੰਦਾ ਜਿੱਥੇ ਸਾਡੀ ਸਮਝੀ ਪਹਿਲੀ ਵਾਲੀ ਗੱਲ ਜ਼ਰੂਰੀ ਹੈ। ਕਹਿਣ ਲੱਗੇ ਧਰਨੇ ਡਿੱਠਾ ਚਲਤ ਇਹ ਪੁੱਛੇ ਬ੍ਰਾਹਮਣ ਆਗ ਸੁਣਾਵੇ। ਬ੍ਰਾਹਮਣ ਕੀ ਆਖਦਾ? ਕਹਿੰਦਾ ਠਾਕਰ ਦੀ ਸੇਵਾ ਕਰੇ, ਜੋ ਇੱਛੇ ਸੋਈ ਫਲ ਪਾਵੇ। ਧੰਨਿਆ, ਇਹ ਦੇਵਤਿਆਂ ਦੀ ਪੂਜਾ ਹੈ, ਪੱਥਰਾਂ ਦੀ ਪੂਜਾ ਹੈ, ਇਸ ਲਈ ਕਰਦਾ ਜੋ ਇੱਛੀਏ, ਜੋ ਮਨ ਅੰਦਰ ਇੱਛਾ ਹੋਵੇ, ਜੋ ਲੋੜ ਹੋਵੇ ਪੂਰੀ ਕਰ ਦਿੰਦੇ ਨੇ। ਠਾਕਰ ਦੀ ਸੇਵਾ ਕਰੇ, ਜੋ ਇੱਛੇ ਸੋਈ ਫਲ ਪਾਵੇ। ਇਹਨਾਂ ਦੀ ਪੂਜਾ ਕਰਨ ਨਾਲ ਮਨ ਇੱਛਤ ਫਲ ਮਿਲਦੇ ਨੇ, ਤੇ ਫਿਰ ਤਾਂ ਇਹੋ ਜਿਹਾ ਠਾਕਰ ਇੱਕ ਮੈਨੂੰ ਵੀ ਦੇ ਦੇ। ਲਫ਼ਜ਼ ਕਿਹੜਾ ਵਰਤਿਆ ਸੀ, ਉਸ ਲਫ਼ਜ਼ ਨੂੰ ਖਲੋ ਕੇ ਸਮਝ ਨਹੀਂ ਰਿਹਾ। ਅਸੀਂ ਇਹ ਜੋੜ ਲਿਆ ਕਿ ਧਰਨੇ ਨੂੰ
ਭਗਵਾਨ ਮਿਲ ਗਿਆ ਤੇ ਪੱਥਰ ਵਿੱਚੋਂ ਮਿਲ ਗਿਆ ਤੇ ਉਹਦੇ ਉਹਦੇ ਖੇਤ ਹਰੇ ਕੀਤੇ ਤੇ ਉਹਨੇ ਉਹਦੇ ਸਾਰੇ ਕੰਮ ਗਊਆਂ ਚਾਰੀਆਂ ਤੇ ਹਲ ਵਾਹੇ। ਅਸੀਂ ਉਸ ਪਾਸੇ ਤੁਰ ਪਏ ਪਰ ਇਸ ਇੱਕ ਲਾਈਨ ਦੇ ਇੱਕ ਲਫ਼ਜ਼ ਵਿੱਚ ਬੜਾ ਵੱਡਾ ਇਸ਼ਾਰਾ ਹੈ। ਕਹਿਣ ਲੱਗੇ ਠਾਕਰ ਦੀ ਸੇਵਾ ਕਰੇ ਜੋ ਇੱਛੇ ਸੋਈ ਫਲ ਪਾਵੇ। ਜਦੋਂ ਇਹ ਗੱਲ ਸੁਣੀ ਤੇ ਧੰਨਾ ਕਰਦਾ ਜੋਦੜੀ ਧੰਨਾ ਬੇਨਤੀ ਕਰਦਾ ਹੇ ਬ੍ਰਾਹਮਣ ਫਿਰ ਇਹ ਹੋਇਆ ਕਿ ਠਾਕਰ ਮੈਨੂੰ ਵੀ ਦੇ ਦੇ। ਧੰਨਾ ਕਰਦਾ ਜੋਦੜੀ ਮੈਂ ਵੀ ਦੇ ਇੱਕ ਕਿਹੋ ਜਿਹਾ ਠਾਕਰ ਮੈਨੂੰ ਵੀ ਦੇ ਦੇ। ਜੋ ਜੋ ਵਿਸ਼ਰਾਮ ਦੇ ਗਏ ਤੇ ਉਹਦੇ ਗੱਲ ਸਪਸ਼ਟ ਹੋਣੀ ਧੰਨਾ ਕਰਦਾ ਜੋਦੜੀ ਮੈਂ ਵੀ ਦੇ ਇੱਕ ਜੇ ਤੂੰ ਭਾਵ ਹੈ। ਅੱਗੇ ਲਫ਼ਜ਼ ਪੜ੍ਹਨੇ ਅੱਗੇ ਲਫ਼ਜ਼ ਕੀ ਨੇ ਜਦੋਂ ਬਹੁਤਾ ਪਿੱਛਾ ਕੀਤਾ ਬ੍ਰਾਹਮਣ ਨੇ ਆਖਿਆ ਵੀ ਜੇ ਠਾਕਰ ਘਰ ਲੈ ਗਿਆ ਮੇਰੇ ਠਾਕਰ ਦੁਆਰੇ ਕੌਣ ਆਏਗਾ। ਬਾਰ ਬਾਰ ਉਹਨੂੰ ਕਹਿੰਦਾ ਰਿਹਾ ਨਾ ਇਹ ਠਾਕਰ ਕਿਤੇ ਹੋਰ ਨਹੀਂ ਰਹਿੰਦਾ ਇਸ ਠਾਕਰ ਦੁਆਰੇ ਵਿੱਚ ਰਹਿੰਦਾ ਹੈ। ਪਰ ਧੰਨਾ ਕਹਾਵਤ ਬਣੀ ਹੋਈ ਹੈ ਵੀ ਮਜ਼ਬੂਤ ਹੀ ਰਹਿੰਦਾ ਸੀ। ਕਹਿਣ ਲੱਗਾ ਮੈਂ ਇਹੋ ਤੇਰਾ ਪਿੱਛਾ ਮੈਨੂੰ ਤੂੰ ਦੱਸ ਦਿੱਤਾ ਵੀ ਉਹਦੇ ਕੋਲੋਂ ਜੋ ਮੰਗੀਏ ਮਿਲ ਜਾਂਦਾ ਤੇ ਫਿਰ ਮੈਨੂੰ ਵੀ ਦੇ ਮੈਂ ਵੀ ਦੇ। ਹੁਣ ਅਗਲੇ ਲਫ਼ਜ਼ ਕੀ ਨੇ ਹੁਣ ਇਹਦਾ ਮਤਲਬ ਬ੍ਰਾਹਮਣ ਸਮਝਦਾ ਵੀ ਮੈਨੂੰ ਗਲਤ ਜਿਹਾ ਢੰਗ ਨਾਲ ਹੀ ਡਰਲਾ ਦਿੱਤਾ। ਕਹਿਣ ਲੈ ਪੱਥਰ ਏਕ ਪਲੇਟ ਕਰ ਅਗਲੀ ਲਾਈਨ ਜਿਹੜੀ ਇਹ ਸਮਝਣ ਵਾਲੀ ਹੈ ਪੱਥਰ ਏਕ ਪਲੇਟ ਕਰ ਦੇ ਧੰਨੇ ਨੂੰ ਗੈਲ ਛੁਡਾਵੇ। ਲਓ ਆਹ ਦੱਸ ਗੈਲ ਛੁਡਾਵੇ ਦਾ ਮਤਲਬ ਖੜਾ ਛੁਡਾਉਣਾ ਖੜਾ ਆਪ ਸਾਡੇ ਲਫ਼ਜ਼ ਨੇ। ਹੁਣ ਭਾਈ ਸਾਹਿਬ ਨੇ ਜਿਹੜੇ ਲਫ਼ਜ਼ ਵਰਤੇ ਨੇ ਉਹ ਮੇਰੇ ਦੇਖਦੇ ਕਹਿੰਦੇ ਇੱਕ ਉਹਨੇ ਪੱਥਰ ਲਪੇਟਿਆ ਇੱਕ ਰੁਮਾਲ ਵਿੱਚ ਤਾਂ ਕਿ ਇਹਨੂੰ ਪਤਾ ਲੱਗੇ ਵੀ ਮੈਂ ਸੱਚਮੁੱਚ ਤੈਨੂੰ ਭਗਵਾਨ ਦੇ ਦਿੱਤਾ। ਉਹਨੇ ਰੇਸ਼ਮ ਦੇ ਰੁਮਾਲੇ ਵਿੱਚ ਇੱਕ ਪੱਥਰ ਲਪੇਟਿਆ ਤੇ ਉਹਨੂੰ ਦੇ ਕੇ ਆਪਣਾ ਖੜਾ ਛੁਡਾਇਆ। ਇਹ ਭਾਈ ਸਾਹਿਬ ਦੇ ਲਫ਼ਜ਼ ਨੇ ਮੇਰੇ ਪੱਥਰ ਇੱਕ ਪਲੇਟ ਕਰ ਦੇ ਧੰਨੇ ਨੂੰ ਗੈਲ ਛੁਡਾਵੇ। ਇਹਦਾ ਮਤਲਬ ਉਹ ਵੀ ਸਮਝਦਾ ਹੈ ਵੀ ਪੱਥਰ ਭਗਵਾਨ ਨੇ ਆਪਣਾ ਖੜਾ ਪਿਆ ਛੁਡਾਉਣਾ ਹੈ। ਸਾਡੇ ਨਾਲ ਮਨੁੱਖਤਾ ਨਾਲ ਸਮੇਂ ਸਮੇਂ ਨਾਲ ਇਹੋ ਹੁੰਦਾ ਰਿਹਾ। ਜਦੋਂ ਮਨੁੱਖ ਨੇ ਆਖਿਆ ਨਾ ਮੈਂ ਰੱਬ ਦੇਖਣਾ ਜਿੱਥੇ ਕਿਤੇ ਵੀ ਮੈਨੂੰ ਭੇਜੇ ਮੈਂ ਜਾਣ ਲਈ ਤਿਆਰ ਜੋ ਕਹੇ ਉਹ ਕਰਨ ਲਈ ਤਿਆਰ ਪਰ ਮੈਨੂੰ ਰੱਬ ਦਿਖਾ ਦੇ ਭਗਵਾਨ ਦਿਖਾ ਦੇ। ਬ੍ਰਾਹਮਣ ਨੇ ਆਖਿਆ ਇਹਨੇ ਕਿਹੜਾ ਭਗਵਾਨ ਲਿਖਿਆ ਹੈ। ਇੱਥੋਂ ਕਹਾਣੀ ਸ਼ੁਰੂ ਹੁੰਦੀ ਹੈ। ਹੋ ਸਕਦਾ ਆਪਾਂ ਐਲ ਕੀ ਵੀ ਇਸ ਸਬਜੈਕਟ ਨੂੰ ਸਮਾਪਤ ਨਾ ਕਰ ਸਕੀਏ ਅਗਲੇ ਹਫ਼ਤੇ। ਮੈਂ ਕਹਿੰਦਾ ਮੈਂ ਰਸ ਲਵਾਂ ਗੱਲ ਵਿਧੀ ਬਸ ਤੈਅ ਤੱਕ ਪਹੁੰਚੀਏ। ਹੋਇਆ ਕੀ ਉਹਨੇ ਆਖਿਆ ਇਹਨੇ ਕਿਹੜਾ ਵੇਖਿਆ ਉਹਨੇ ਪੱਥਰ ਨੂੰ ਸਾਹਮਣੇ ਕਰਕੇ ਕਹਿਣ ਲੱਗਾ ਫਿਕਰ ਨਾ ਕਰ ਮੈਂ ਤੈਨੂੰ ਭਗਵਾਨ ਦਿਖਾ ਦਿੰਦਾ ਆ ਬੈਠਾ ਹੀ ਭਗਵਾਨ। ਪੱਥਰ ਦੀ ਮੂਰਤੀ ਨੂੰ ਭਗਵਾਨ ਬਣਾ ਕੇ ਮਨੁੱਖਤਾ ਦੇ ਸਾਹਮਣੇ ਰੱਖ ਦਿੱਤਾ ਦਿਸਣ ਵਾਲਾ ਸੀ ਜੀ। ਉਹ ਕਹਿੰਦਾ ਗੁਰੂ ਨਾਨਕ ਤਾਂ ਕਹਿੰਦਾ ਤੇਰੇ ਅੰਦਰ ਹੈ ਹੁਣ ਗੁਰਮੁਖ ਦਾ ਤੇ ਬ੍ਰਹਮਣਿਜ਼ਮ ਦਾ ਫਰਕ ਕੀ ਹੈ। ਗੁਰੂ ਕਹਿੰਦਾ ਨਾ ਮਸੀਤੇ ਜਾ ਨਾ ਮੰਦਰ ਜਾ ਦੱਖਣ ਦੇ ਸਾਜੀ ਕਾ ਵਾਸਾ ਪੱਛਮ ਵੱਲੋਂ ਮੁਕਾਮਾ ਦਿਲ ਮੈਂ ਖੋਜ ਦਿਲੋ ਦਿਲ ਖੋਜੋਗੇ ਔਰ ਮੁਕਾਮਾ। ਨਾ ਮਸੀਤੇ ਜਾਣ ਦੀ ਲੋੜ ਹੈ ਨਾ ਮੰਦਰ ਠਾਕਰ ਦੁਆਲੇ ਜਾਣ ਦੀ ਲੋੜ ਹੈ ਤੇਰੇ ਅੰਦਰ ਰੱਬ ਵਸਦਾ। ਹੁਣ ਅੰਦਰ ਮਨੁੱਖ ਨੂੰ ਜਾਣਾ ਔਖਾ ਅੰਦਰ ਮਨੁੱਖ ਝਾਤ ਨਹੀਂ ਪਾ ਰਿਹਾ ਇਸ ਲਈ ਬਾਹਰ
ਮੁਖੀ ਹੋਣ ਕਰਕੇ ਇਹ ਬਾਹਰ ਰੱਬ ਨੂੰ ਇਹਨਾਂ ਬਾਹਰਲੀਆਂ ਅੱਖਾਂ ਨਾਲ ਦੇਖਣਾ ਚਾਹੁੰਦਾ ਤੇ ਉਹ ਤੇ ਕੋਈ ਸਥੂਲ ਰੱਬ ਹੀ ਦਿਖਾਇਆ ਜਾ ਸਕਦਾ ਸੀ। ਇਸ ਗੱਲ ਨੂੰ ਸਹੀ ਪ੍ਰੀਚਾ ਦੇਣ ਲਈ ਤੇ ਆਪਣਾ ਪ੍ਰਭਾਵ ਛੱਡਣ ਲਈ ਸਧਾਰਨ ਮਨੁੱਖ ਨੂੰ ਆਪਣੇ ਨਾਲ ਜੋੜਨ ਲਈ ਅਨਪੜ੍ਹ ਮਨੁੱਖ ਨੂੰ ਆਪਣੇ ਨਾਲ ਜੋੜਨ ਲਈ ਬ੍ਰਾਹਮਣ ਨੇ ਆਖਿਆ ਆ ਤੇਰਾ ਭਗਵਾਨ ਹੈ। ਭਗਵਾਨ ਦੀ ਪੂਜਾ ਸ਼ੁਰੂ ਹੋ ਗਈ ਅੱਜ ਨਹੀਂ ਕੱਲ ਨਹੀਂ ਸਦੀਆਂ ਤੋਂ ਹੋ ਰਹੀ ਅਜੇ ਵੀ ਪੱਥਰਾਂ ਨੂੰ ਇਸ਼ਨਾਨ ਵੀ ਉਸ ਦਿਨ ਵੀ ਤੁੱਕ ਆਈ ਸੀ ਪੱਥਰਾਂ ਨੂੰ ਇਸ਼ਨਾਨ ਵੀ ਕਰਾਇਆ ਜਾ ਰਿਹਾ ਪੱਥਰਾਂ ਨੂੰ ਭੋਗ ਵੀ ਲਵਾਇਆ ਜਾ ਰਿਹਾ ਉਸ ਦਿਨ ਵੀ ਇਹੋ ਸ਼ਬਦ ਆਏ ਸਨ ਐਗਜ਼ਾਮਪਲ ਵਜੋਂ ਆਨੀ ਲੈ ਦੂਧ ਲੈ ਦਹੀ ਲੈ ਖੀਰ ਠਾਕਰ ਕੋ ਨੈਵੇਦ ਕਰੋ ਆਨੀ ਦੇ ਫੂਲ ਪਰੋਈ ਲੈ ਮਾਲਾ ਠਾਕਰ ਕੀ ਹੋ ਪੂਜ ਕਰੋ ਕਿਹੜੀ ਅਜੀਬ ਗੱਲ ਹੈ ਸਦੀਆਂ ਤੋਂ ਇਹ ਪੂਜਾ ਹੁੰਦੀ ਰਹੀ ਪਰ ਕਿਸੇ ਦੇ ਜ਼ਿਹਨ ਵਿੱਚ ਕੋਈ ਸਵਾਲ ਨਹੀਂ ਖੜੇ ਹੋਏ ਹਾਲਾਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਰ ਬਾਰ ਹਰ ਇੱਕ ਮੋੜ ਤੇ ਆ ਕੇ ਸਵਾਲ ਖੜਾ ਕੀਤਾ ਗਿਆ ਤਾਂ ਸਾਡਾ ਦੁਖਾਂਤ ਕੀ ਹੈ ਨਾ ਤਾਂ ਅਸੀਂ ਆਪਣੇ ਕੋਲ ਗਿਆਨ ਰੱਖਣਾ ਹੈ ਕਿ ਹਰ ਗੱਲ ਨੂੰ ਵਿਚਾਰ ਸਕੀਏ ਸੋਚ ਸਕੀਏ ਨਾ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲੋਂ ਪੁੱਛਣਾ ਹੈ ਕਿ ਸਭ ਤੋਂ ਤੇਰੀ ਅਗਵਾਈ ਵਿੱਚ ਹੀ ਕੁਝ ਸੋਚ ਸਕੀਏ। ਪੂਜਾ ਸ਼ੁਰੂ ਹੋ ਗਈ ਅਗਰ ਕਿ ਗੁਰੂ ਨੇ ਆਵਾਜ਼ ਦਿੱਤੀ ਹਿੰਦੂ ਬੂਲੇ ਬੂਲੇ ਖੁੱਟੀ ਜਾਈ ਨਾਰਦ ਕਹਿਆ ਸੇ ਪੂਜ ਕਰਾਈ ਅੰਧੇ ਗੁੰਗੇ ਅੰਧਾ ਦਾਰ ਪਾਥਰ ਲੈ ਪੂਜੇ ਮੁਕਤ ਗੁਆਰ ਉਹ ਜਵਾਬ ਡੁੱਬੇ ਤੁਮ ਕਹਾਂ ਕਰਨ ਹਾਰ ਗੁਰੂ ਨੇ ਸਵਾਲ ਕਰ ਦਿੱਤੇ ਪਰ ਨਾ ਤੇ ਅਸੀਂ ਆਪ ਸੋਚਿਆ ਕਿਉਂਕਿ ਸਾਡੇ ਕੋਲ ਗਿਆਨ ਨਹੀਂ ਸੀ ਸੋਚ ਸ਼ਕਤੀ ਨਹੀਂ ਸੀ ਅਸੀਂ ਸਿਰਫ ਇਹ ਕਹਿੰਦਾ ਸਰ ਸਾਡਾ ਪਿਤਾ ਪੁੱਜਦਾ ਰਿਹਾ ਸਾਡਾ ਦਾਦਾ ਵੀ ਭੋਗ ਲਵਾਉਂਦਾ ਸੀ ਇਸੇ ਨੂੰ ਅਸੀਂ ਪਰੰਪਰਾ ਬਣਾ ਲਿਆ ਇਹ ਖਿਆਲ ਕਰਿਓ ਪਰੰਪਰਾ ਸ਼ਬਦ ਇੱਕ ਨਸ਼ਾ ਹੈ ਮੈਂ ਇੱਕ ਵਾਰ ਕੀਤੀ ਸੀ ਨਸ਼ਾ ਤੇ ਨਸ਼ੇ ਦਾ ਕੰਮ ਕੀ ਹੈ ਉਹ ਸੋਚ ਸਿਆਣਪ ਡਲ ਕਰ ਦਿੰਦਾ ਹਰ ਨਸ਼ਾ ਕਰ ਦਿੰਦਾ ਸ਼ਰਾਬ ਵੀ ਕਰ ਦਿੰਦੀ ਹੈ ਅਫੀਮ ਵੀ ਕਰ ਦਿੰਦੀ ਪੱਗ ਵੀ ਕਰ ਦਿੰਦੀ ਤੇ ਇੱਕ ਖਿਆਲ ਕਰਿਓ ਪਰੰਪਰਾ ਕੋਈ ਵੀ ਹੋਵੇ ਉਹ ਨਸ਼ਾ ਬਣ ਜਾਏ ਤਾਂ ਉਹ ਵੀ ਸੋਚ ਸ਼ਕਤੀ ਗੱਲ ਕਰ ਫਿਰ ਮਨੁੱਖ ਵਿਚਾਰ ਨਹੀਂ ਕਰ ਸਕਦਾ ਨਤੀਜਾ ਇਹ ਹੋਇਆ ਬ੍ਰਾਹਮਣ ਦੇ ਕਹਿਣ ਤੇ ਸਮਾਜ ਨੇ ਪੱਥਰ ਨੂੰ ਪੂਜਣਾ ਸ਼ੁਰੂ ਕਰ ਦਿੱਤਾ ਪਰ ਪੂਜਣ ਤੋਂ ਬਾਅਦ ਇੱਕ ਅੰਦਰੋਂ ਹੀ ਪੈਦਾ ਹੋਈ ਲੋੜ ਵਿੱਚੋਂ ਇੱਕ ਸਵਾਲ ਖੜਾ ਹੋ ਗਿਆ ਇੱਥੇ ਰੁਕਣਾ ਮਨੁੱਖ ਜੋ ਕੰਮ ਕਰਦਾ ਉਹਦੀ ਰਿਟਰਨ ਤੇ ਚਾਹੁੰਦਾ ਹੈ ਨਾ ਧੰਨੇ ਦੇ ਵੀ ਲਫ਼ਜ਼ ਆਏ ਸਨ ਕਿ ਧੰਨੇ ਜੇ ਪੱਥਰ ਨੂੰ ਮੰਗਿਆ ਹੈ ਠਾਕਰ ਕਰਕੇ ਭਗਵਾਨ ਕਰਕੇ ਮੰਗਿਆ ਤੇ ਇਸੇ ਲਈ ਮੰਗਿਆ ਹੈ ਨਾ ਕਿਉਂਕਿ ਉਹਨੂੰ ਸਮਝਾ ਦਿੱਤਾ ਗਿਆ ਠਾਕਰ ਦੀ ਸੇਵਾ ਕਰੇ ਜੋ ਇੱਛੇ ਸੋਈ ਫਲ ਪਾਵੇ ਰਿਟਰਨ ਵੀ ਕਰੇ ਜੇ ਉਹਨੂੰ ਕਹਿੰਦਾ ਕੁਝ ਵੀ ਨਹੀਂ ਮਿਲਦਾ ਤੇ ਉਹ ਬ੍ਰਾਹਮਣ ਕੋਲੋਂ ਠਾਕਰ ਕਿਉਂ ਮੰਗਦਾ ਮਨੁੱਖ ਚਾਹੁੰਦਾ ਦੁਨੀਆਂ ਅੰਦਰ ਜੋ ਕੁਝ ਵੀ ਕਰਾਂ ਇਹ ਗੱਲ ਵੱਖਰੀ ਹੈ ਕਿ ਮੈਂ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਇਹਦੀ ਮੈਨੂੰ ਸਮਝ ਨਹੀਂ ਪਰ ਜੋ ਕੁਝ ਮੈਂ ਕਰਾਂ ਉਹਦਾ ਮੈਨੂੰ ਕੁਝ ਇਵਜ਼ ਮਿਲਣਾ ਚਾਹੀਦਾ ਇਵਜ਼ਾਨਾ ਮਿਲਣਾ ਚਾਹੀਦਾ ਇਹ ਮਨੁੱਖ ਦੀ ਪਰ ਉਹਦਾ ਇਵਜ਼ਾਨਾ ਨਿਸ਼ਚਿਤ ਕੌਣ ਕਰੇ ਹਰ ਮਨੁੱਖ ਤੇ ਤੁਸੀਂ ਵੀ ਜੋਬ ਵੀ ਕਰਦੇ ਹੋ ਪਹਿਲਾਂ ਲਿਖਤ ਲੈਂਦੇ ਹੋ ਇੰਨੇ ਘੰਟੇ ਜੇ ਮੈਂ ਕੰਮ ਕਰਾਂਗਾ ਮੈਨੂੰ ਕੀ ਦਿਓਗੇ ਹਫ਼ਤੇ ਬਾਅਦ ਮਹੀਨੇ ਬਾਅਦ ਮਨੁੱਖ ਚਾਹੁੰਦਾ ਹੁਣ ਜੇ ਤੁਸੀਂ ਕਿਸੇ ਦੀ ਜੋਬ ਤਾਂ ਕਰੋ ਤੁਹਾਡੀ ਚਾਹਤ ਕੋਈ ਹੋਵੇ ਤੇ ਜਿਹੜਾ ਦੇਣ ਵਾਲਾ ਜਿਹਦੀ ਜੋਬ ਕਰ ਰਹੇ ਹੋ ਕੁਝ ਬੋਲੇ ਹੀ ਨਾ ਜਵਾਬ ਹੀ ਨਾ ਦੇਵੇ ਤੁਸੀਂ ਆਖੋ ਜੀ ਕੀ ਦਿਓਗੇ ਉਹ ਚੁੱਪ ਕਰ ਰਹੇ ਕਿੰਨੀ ਕੁ ਦਿਨ ਉਡੀਕੋਗੇ ਜੋ ਐਸਾ ਮਸਲਾ ਮਨੁੱਖ ਦੇ ਸਾਹਮਣੇ ਗਿਆ ਮਨੁੱਖ ਪੱਥਰਾਂ ਦੀ ਪੂਜਾ ਕਰੀ ਗਿਆ ਕਰੀ ਗਿਆ ਸਦੀਆਂ ਬੀਤ ਗਈ ਇੱਕ ਦਿਨ ਉਹ ਆਇਆ ਜਿਸ ਦਿਨ ਮਨ ਅੰਦਰ ਖਿਆਲ ਪੈਦਾ ਗੁਰੂ ਨਾਨਕ ਨੇ ਖਿਆਲ ਪੈਦਾ ਕਰ ਦਿੱਤਾ ਉਹ ਕੀ ਸੀ ਨਾ ਪੱਥਰ ਬੋਲੇ ਹਰ ਗੱਲ
बन दी जाए करने वाले ने कदी ना वेख्या कि पत्थर की मूर्ति के हथों और बुला के आख्या हो इन्नी देर हो गई तेनू पूजा कर दिया मेरे को कुछ लै जा या मैं तेरे ते बड़ा इन्ना ही आख दिता हो मैं तेरे ते बड़ा प्रसन्न तू इन्ने बड़े बीत गए ने रोज आके मैनू इशनान कराने रोज आके मैनू भोग कोई गल ही नहीं करता भगवान चंगा है गुरु कहते गंभीर हो के अगुवाई कर रहे असी नहीं समझ समझादा गुरु पत्थर की पूजा भगवान समझ के भगवान की पूजा करने वाले निराशता हुई जो वेख्या भी ना तो यह भगवान बोलता है ना यह भगवान कुछ देता है ते मैं इन्नी देर की इनकी सेवा करी जाना ते कर्म करी जाना फोकट कर्म निफल है सेव इनका कोई फल ही मैनू नहीं मिले जो कुछ करी जाना इन्हें कभी जवाब ही नहीं दिता कभी समझाया भी नहीं कभी इनकी खुशी का इजहार भी मेरे सामने नहीं होया ये चंगा भगवान है गुरु ने आवाज दी कह लगे वो भलिया तेन पता हो ठाकर हमारा साध बोलनता कह लगे मेरा ठाकर सदा बोलता है बोलता है बल्कि उन्हें तो यह संसार भी जिन्ना बनाया ना बोल तो ही बनाया है बड़ी लगी चाहना भी उन्हें अगले हफ्ते भी दो हफ्ते तो बीत गए अगले हफ्ते भी इसे प्रकट होकर लेके चलना लगे बोलता है बल्कि जिन्ना कुछ हो रहा है ना यह सारा उन्हें बोलने पर ही हो रहा है कीर्ता पसाओ एको कमाओ एक बोल तो इतना पसारा हो गया नाम मत जल्दी साहब दे एक लाइन पढ़ने हैं पता नहीं समझ देगा सदा दुखाते हो असी बाणी नु समझ नहीं गए गुरु ने एक लफ्ज कह दे के हुक्मी हुक्म चलाए रहो लो आ गल सुन हुक्मी किनु कहंदे ने जेड़ा हुक्म करन वाला होवे कहंदे ने हुक्म करने वाला है ना वो हुक्म दे राही सारा संसार चला रहा है हुक्मी हुक्म चलाए रहो इसलिए भलिया जे उनके नाल संबंध जोड़ना ही ता उनके हुक्म नू समझना जरूरी होगा क्योंकि सारा जीवन शैली जो कुछ चल रहा है वह तो उनके हुक्म नाल चल रहा है वो सारा पंथ सारा रस्ता सारा सिद्धांत उनका हुक्म है हुक्मी हुक्म चलाए रहो उनके बोलना तो सब कुछ है ते तू कहने भगवान बोलता ही नहीं ठाकर हमारा सब बोलता हूं जो गुरु की यह गल समझेगा सुनेगा ता ही ब्राह्मण को जाके शिकायत करेगा ना कि तो मैनू भगवान वो जरा बोलता हो चलो कुछ दुखाते असं भी उत्थे शामिल हो गए असि गुरु दोज गल सुन रहे हैं कि हुक्मी हुक्म चलाए रहो आकर हमारा सद बोलता जेडे लोग आखते ने तुहाडा भगवान नहीं बोलता उन्होंने सामने सादा सवाल ही कोई नहीं अगले हफ्ते फिर चलावे नहीं बोलते गुरु ने आख्या भगवान बोलने वाला होंगे बोलने में शक्ति होंगी है वह एक बोल न संसार की रचना कर सकता है इसलिए ना हे ब्राह्मण ये ना आख आ तेरा भगवान है इनकी तो मैं बड़ी सदियां तो पूजा करी जाना ये बोलता ही नहीं ना पाथर बोले ना किछ दे मैनू बोलने वाला भगवान दे लो सवाल खड़ा हो गया ब्राह्मण के सामने सवाल खड़ा हो गया ब्राह्मण बड़ा चातर सी बड़ा सियाना सी
ਪੜ੍ਹਿਆ ਲਿਖਿਆ ਸੀ, ਹੋਰ ਕਿਸੇ ਨੂੰ ਉਹਨੇ ਪੜ੍ਹਨ ਦਿੱਤਾ ਹੀ ਨਹੀਂ ਸੀ। ਬਾਕੀ ਸਭ ਦੇ ਗਿਆਨ ਦੇ ਦਰਵਾਜ਼ੇ ਬੰਦ ਕਰ ਦਿੱਤੇ, ਉਹਨੂੰ ਕਿਸੇ ਨੂੰ ਮੂਰਖ ਬਣਾਉਣਾ ਕੋਈ ਔਖਾ ਨਹੀਂ ਸੀ। ਉਹਨੇ ਆਖਿਆ ਭਰਿਆ ਭਗਵਾਨ ਨਹੀਂ ਬੋਲਦਾ, ਇਹ ਭਗਵਾਨ ਨਹੀਂ ਬੋਲਦਾ, ਹੈ ਭਗਵਾਨ ਪਰ ਇਹਨੇ ਬੋਲਣ ਦੀ ਫੈਸਲਾ ਕਰਨ ਦੀ ਸ਼ਕਤੀ ਮੈਨੂੰ ਦੇ ਦਿੱਤੀ, ਮੈਨੂੰ ਉਹਨੇ ਗੁਰੂ ਸਾਹਿਬ ਦਿੱਤੇ। ਜਦੋਂ ਤੂੰ ਕੋਈ ਫੈਸਲਾ ਲੈਣਾ ਹੋਵੇ ਨਾ, ਉਦੋਂ ਮੇਰੇ ਕੋਲ ਆ ਜਾ, ਮੱਥੇ ਇਹਨੂੰ ਟੇਕੀ ਜਾ, ਪੂਜਾ ਹੀ ਨਹੀਂ ਕਰੀ ਜਾ, ਭਗਵਾਨ ਉਸਦੀ ਪੂਰਾ ਕਰੀਦਾ ਵਾ ਜਿਹੜਾ ਬੋਲਦਾ ਹੀ ਨਹੀਂ, ਜਿਹੜਾ ਕੁਝ ਦਿੰਦਾ ਹੀ ਨਹੀਂ। ਮੇਰੇ ਬੋਲ ਸੁਣ ਕੇ ਜੋ ਮੈਂ ਅੱਖਾਂ ਬਣੀ ਜਾਈ। ਲਓ ਆਹ ਸੀ ਬ੍ਰਹਮਣ ਦੀ ਪਹਿਲੀ ਕਾਰ। ਉਹਨੇ ਆਖਿਆ ਬ੍ਰਹਮਣ ਗੁਰੂ ਹੈ ਜਗਤ ਕਾ, ਇਹ ਸੰਸਾਰ ਦਾ ਗੁਰੂ ਬਣ ਕੇ ਬ੍ਰਾਹਮਣ ਬੈਠ ਗਿਆ। ਉਹਨੇ ਆਖਿਆ ਭਗਵਾਨ ਵੀ ਹੈ ਪਰ ਜਿਹੜਾ ਬੋਲਦਾ ਨਹੀਂ, ਇੱਕ ਗੁਰੂ ਹੈ ਬ੍ਰਾਹਮਣ ਜਿਹੜਾ ਬੋਲਦਾ ਵੀ ਹੈ, ਮੰਗਦਾ ਵੀ ਹੈ, ਦਕਸ਼ਿਣਾ ਵੀ ਲੈਂਦਾ ਹੈ, ਤੇ ਰਾਜਾ ਪਿੱਛਾ ਵੀ ਦੱਸਦਾ, ਪਰ ਗਲਤ ਫੈਸਲਾ ਇਹਦਾ ਬਣ। ਜੇ ਤੈਨੂੰ ਆਖੇ ਅੱਧੀ ਰਾਤ ਇੰਨੇ ਵਜੇ ਉੱਠ ਕੇ ਤੂੰ ਇਸ਼ਨਾਨ ਕਰਨਾ, ਤੈਨੂੰ ਕਰਨਾ ਪਏ ਕਿਉਂਕਿ ਬ੍ਰਾਹਮਣ ਨੇ ਹੁਕਮ ਕਰ ਦਿੱਤਾ। ਜੇ ਤੂੰ ਆਪਣੀ ਬੱਚੀ ਦਾ ਵਿਆਹ ਇੰਨੇ ਵਜੇ ਨਹੀਂ ਕਰੇਗਾ, ਤੇਰਾ ਵਿਆਹ ਸਫਲ ਨਹੀਂ ਹੋਣਾ ਕਿਉਂਕਿ ਬ੍ਰਾਹਮਣ ਨੇ ਹੁਕਮ ਕਰ ਦਿੱਤਾ। ਫੈਸਲੇ ਹਰ ਕਿਸਮ ਦੇ ਬ੍ਰਾਹਮਣ ਨੇ ਆਪਣੇ ਹੱਥ ਲੈ ਲਏ ਤੇ ਆਖਿਆ ਪੂਜਾ ਭਗਵਾਨ ਦੀ ਕਰ, ਪਰ ਭਗਵਾਨ ਬੋਲਦਾ ਨਹੀਂ, ਇਹ ਵੇਖਣ ਵਾਲੇ ਭਗਵਾਨ ਹੈ, ਗੱਲ ਮੇਰੀ ਮਨ, ਫੈਸਲਾ ਮੇਰਾ ਮਨ। ਲੋ ਇਸ ਚੀਜ਼ ਨੇ ਸੰਸਾਰ ਦੇ ਸਾਹਮਣੇ ਪੱਥਰ ਦਾ ਭਗਵਾਨ ਤੇ ਬ੍ਰਾਹਮਣ ਨੂੰ ਗੁਰੂ ਬਣਾ ਕੇ ਬਿਠਾ ਦਿੱਤਾ, ਕਿਉਂਕਿ ਪਿੱਛੇ ਇੱਛਾ ਇਹ ਖੜੀ ਸੀ ਮੈਂ ਭਗਵਾਨ ਨੂੰ ਦੇਖਾਂ, ਤੇ ਦੇਖਣ ਵਾਲਾ ਭਗਵਾਨ ਜਿਹੜਾ ਉਹ ਪੱਥਰ ਦਾ ਬਣਾ ਕੇ ਸਾਹਮਣੇ ਰੱਖ ਲਿਆ ਗਿਆ, ਤੇ ਉਹਦੀ ਬੋਲਣ ਦੀ ਸ਼ਕਤੀ ਸਾਰੀ ਆਪ ਹਥਿਆਰੀ ਗਈ। ਇਹ ਹੈ ਸੀ ਇੱਕ ਪੱਖ ਬ੍ਰਾਹਮਣਿਜ਼ਮ ਦਾ। ਮੈਂ ਹੁਣ ਚਾਹਾਂਗਾ ਸਮਾਂ ਹੋ ਗਿਆ, ਅਗਲਾ ਪੱਖ ਜਿਹੜਾ ਉਹੋ ਹੀ ਕੁਝ ਸਾਡੇ ਵਿਹੜੇ ਆਇਆ ਬਿਲਕੁਲ ਇਸੇ ਤਰ੍ਹਾਂ ਇਨ ਬਿਨ, ਉਹ ਆਪਾਂ ਅਗਲੇ ਹਫ਼ਤੇ ਸਾਂਝਾ ਕਰਾਂਗੇ। ਕਹਿੰਦੇ ਨੇ ਪ੍ਰਭੂ ਤਿਆਗ ਹੋਇਆ ਕਿ ਮਨੁੱਖ ਨੇ ਰੱਬ ਨੂੰ ਪ੍ਰਭੂ ਨੂੰ ਤਿਆਗ ਦਿੱਤਾ, ਕਰਨ ਲੱਗੇ ਕੀ ਲੋੜ ਹੈ ਜਿਹੜਾ ਦਿਸਦਾ ਹੀ ਨਹੀਂ। ਆਹ ਭਗਵਾਨ ਪੱਥਰ ਦਾ ਹੀ ਠੀਕ ਹੈ, ਦਿਸਦਾ ਤੇ ਹੈ ਨਾ, ਪੂਜਾ ਇਹਦੀ ਕਰੀ ਜਾਵਾਂਗਾ, ਹੁਕਮ ਬ੍ਰਾਹਮਣ ਦਾ ਮੰਨੀ ਜਾਵਾਂਗਾ। ਕਹਿਣ ਲੱਗੇ ਜਿਹੜਾ ਐਸਾ ਮਨੁੱਖ ਹੈ ਨਾ, ਰੱਬ ਨੂੰ ਪ੍ਰਭੂ ਨੂੰ ਤਿਆਗ ਕੇ ਹੋਰ ਪਾਸੇ ਭਟਕਦਾ ਫਿਰਦਾ, ਤਾਂ ਕਿ ਮੁੱਖ ਲਾਗੇ ਕਾਲੇ ਖਾ। ਕਹਿੰਦੇ ਨੇ ਆਖਰ ਉਹਦੇ ਮੱਥੇ ਤੇ ਕਾਲਾ ਧੱਬਾ, ਮੂੰਹ ਕਾਲਾ ਹੀ ਹੋਏਗਾ, ਉਹਨੂੰ ਪ੍ਰਾਪਤੀ ਨਹੀਂ ਹੋਣੀ ਗੁਰੂ ਦਾ ਫੈਸਲਾ। ਕਹਿੰਦੇ ਸਬਜੈਕਟ ਦੇ ਬਹੁਤ ਵੱਖਰੇ ਵੱਖਰੇ ਪਹਿਲੂ ਹੁੰਦੇ ਨੇ।
ਤੇ ਸੁਭਾਅ ਬਣਿਆ ਹੋਇਆ ਹੈ। ਅਸੀਂ ਚੰਗੀ ਤਰ੍ਹਾਂ ਹਰ ਪਹਿਲੂ ਨੂੰ ਹਰ ਮੋੜ ਨੂੰ ਸਮਝੀਏ, ਕਿਤੇ ਐਸਾ ਨਾ ਹੋਵੇ ਕਿਸੇ ਮੋੜ 'ਤੇ ਨਵਾਕ ਫੋਨ ਕਰਕੇ ਇੱਕ ਵਾਰ ਗਲਤ ਮੋੜ ਮੁੜ ਜਾਏ, ਮੁੜ ਕਦੋਂ ਵਾਪਸ ਪਰਤੇ। ਉਹਦਾ ਹੀ ਨਤੀਜਾ ਹੈ ਅੱਜ ਅਸੀਂ ਜਿਸ ਦਿਸ਼ਾ ਵੱਲ ਤੁਰੇ ਹੋਏ ਹਾਂ ਵਾਪਸ ਵੀ ਨਹੀਂ ਪਰਤ ਰਹੇ। ਇੱਕ ਵਾਰ ਮੋੜ ਗਲਤ ਮੁੜਿਆ ਗਿਆ, ਮੁੜ ਵਾਪਸ ਪਰਤਣਾ ਔਖਾ। ਅੱਜ ਸਾਡੀ ਵੀ ਹਾਲਤ ਇਹ ਹੈ। ਬਹੁਤ ਕੁਝ ਸਮਝਣ ਵਾਲਾ ਹੋ ਸਕਦਾ, ਕਿਉਂਕਿ ਆਪਾਂ ਨੂੰ ਇਹ ਜ਼ਰੂਰੀ ਨਹੀਂ ਕਿ ਅਸੀਂ ਕਿੰਨੇ ਸ਼ਬਦ ਪੜ੍ਹ ਰਹੇ ਨੇ। ਸਾਨੂੰ ਇਹ ਜ਼ਰੂਰੀ ਹੈ ਕਿ ਅਸੀਂ ਇੱਕ ਇੱਕ ਲਾਈਨ, ਇੱਕ ਇੱਕ ਸਬਜੈਕਟ ਨੂੰ ਸਮਝੀਏ, ਜਿਹੜੇ ਸਾਡਾ ਜੀਵਨ ਦਾ ਹਿੱਸਾ ਬਣੇ। ਇਹਨਾਂ ਸ਼ਬਦਾਂ ਨਾਲ ਖਿਮਾਂਦਾ ਜਾ ਚੁੱਕਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਰਾਮ ਕਲੀ ਮਹਲਾ ਤੀਜਾ, ਆਨੰਦ ਕਿਉਂ ਕਾ ਸਤਿਗੁਰ ਪ੍ਰਸਾਦ, ਆਨੰਦ ਵੈ ਅੰਮ੍ਰਿਤਾ।